ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਸਾਈਪ੍ਰਸ ਲਾਈਵ ਵਿੱਚ। ਦੋਸਤੋ ਤੁਸੀਂ ਦੇਖ ਰਹੇ ਹੋ ਸਾਡਾ YouTube ਚੈਨਲ ਸਾਈਪ੍ਰਸ ਲਾਈਵ। ਦੋਸਤੋ ਇੱਕ ਬਹੁਤ ਵੱਡੀ ਨਿਊਜ਼ ਆ ਰਹੀ ਆ ਅਸਲੀਮੀ ਸਿੱਖਰ ਬਾਰੇ ਵਾਸਤੇ, ਜਿਹੜੀ ਬਹੁਤ ਹੀ ਵੱਡੀ ਨਿਊਜ਼ ਆ ਰਹੀ ਆ। ਇਹ ਬਹੁਤ ਜ਼ਿਆਦਾ ਮਤਲਬ ਰਿਫਿਊਜੀ ਵਾਲਿਆਂ ਵਾਸਤੇ ਬਹੁਤ ਜ਼ਿਆਦਾ ਬੈਡ ਨਿਊਜ਼ ਹੋ ਸਕਦੀ ਹੈ ਜੇਕਰ ਇਹ ਕਾਨੂੰਨ ਲਾਗੂ ਹੁੰਦਾ ਵਾ। ਸੋ ਦੋਸਤੋ ਇਹ ਕਾਨੂੰਨ ਕਿਉਂ ਲਾਗੂ ਕਰ ਰਿਹਾ, ਇਸਦੀ ਵਜ੍ਹਾ ਕੀ ਆ? ਕਿਉਂਕਿ ਬਹੁਤ ਸਾਰੇ ਮਤਲਬ ਲੋਕ ਜਿਹੜੇ ਆ ਆਣ ਕੇ, ਜਿੱਦਾਂ ਸਟੂਡੈਂਟ ਵੀ ਲਾ ਲਓ ਜਾਂ ਹੋਰਾਂ ਕੰਟਰੀਆਂ ਤੋਂ, ਜਿੱਦਾਂ ਤੁਰਕੀ ਤੋਂ ਐਂਟਰ ਹੋ ਕੇ ਸਾਈਪ੍ਰਸ ਦੇ ਵਿੱਚ ਰਿਫਿਊਜੀ ਅਪਲਾਈ ਕਰ ਦਿੰਦੇ ਨੇ। ਸੋ ਰਿਫਿਊਜੀ ਵਾਲੇ ਬਹੁਤ ਜ਼ਿਆਦਾ ਹੋ ਗਏ ਨੇ, ਕੈਂਪ ਮਤਲਬ ਇਹ ਕਲੋਜ਼ ਮਤਲਬ ਬੰਦ ਕਰਨਾ ਚਾਹੁੰਦੇ ਨੇ ਅਤੇ ਆਪਣੀ ਇਸ ਚੀਜ਼ ਨੂੰ ਕੰਟਰੋਲ ਕਰਨਾ ਚਾਹੁੰਦੇ ਨੇ ਵੀ ਹਰੇਕ ਬੰਦਾ ਆਣ ਕੇ ਰਿਫਿਊਜੀ ਲੈ ਰਿਹਾ, ਸਟੇ ਲੈ ਰਿਹਾ ਸਾਈਪ੍ਰਸ ਦੇ ਵਿੱਚ। ਸੋ ਦੋਸਤੋ ਇਹ ਇਸ ਚੀਜ਼ ਨੂੰ ਇਹ ਕੰਟਰੋਲ ਕਰਨ ਵਾਸਤੇ ਕਾਨੂੰਨ ਲਾਗੂ ਕਰ ਰਹੇ ਨੇ। ਸੋ ਇਹ ਜਿਹੜੇ ਵੀ ਰਿਫਿਊਜੀ ਵਾਲੇ ਹੈਗੇ ਆ ਜਾਂ ਰਿਫਿਊਜੀ ਲੈਣਾ ਚਾਹੁੰਦੇ ਨੇ ਅਤੇ ਉਹਨਾਂ ਬਾਰੇ ਇਹ ਬੈਡ ਨਿਊਜ਼ ਹੋ ਸਕਦੀ ਆ, ਤਾਂ ਬਾਅਦ ਦੇ ਵਿੱਚ ਵੀ ਮਤਲਬ ਜਿਹੜੀਆਂ ਰਿਫਿਊਜੀਆਂ ਲੱਗੀਆਂ ਠੀਕ ਆ ਓਕੇ ਆ, ਅਤੇ ਬਾਅਦ ਦੇ ਵਿੱਚ ਜਿਹੜੀਆਂ ਰਿਫਿਊਜੀ ਹੁਣ ਜੇ ਕੋਈ ਨਵੀਂ ਅਪਲਾਈ ਕਰਨੀ ਚਾਹੁੰਦਾ ਵਾ, ਲਵਾਉਣੀ ਚਾਹੁੰਦਾ ਵਾ, ਉਹ ਬੰਦ ਹੋ ਜਾਣਗੀਆਂ। ਅਤੇ ਉਹ ਜਿਹੜੇ ਰਿਫਿਊਜੀ ਜੇਕਰ ਤੁਹਾਡੀ ਰਿਜੈਕਟ ਹੁੰਦੀ ਆ, ਤੁਹਾਨੂੰ 15 ਦਿਨ ਦਾ ਟਾਈਮ ਦੇਣਗੇ, ਤੁਹਾਨੂੰ ਵਾਪਸ ਕੰਟਰੀਆਂ ਵਿੱਚ ਆਪਣੀਆਂ ਘਰਾਂ ਵਿੱਚ ਜਾਣਾ ਪਊਗਾ। ਸੋ ਦੋਸਤੋ ਇਹ ਕਿਉਂ ਇਹ ਪੋਲਿਸੀ ਮਤਲਬ ਕਿਉਂ ਚੇਂਜ ਕਰ ਰਿਹਾ? ਕਿਉਂਕਿ ਜਿੱਦਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਸਾਈਪ੍ਰਸ ਇੱਕ ਬਹੁਤ ਛੋਟੀ ਜਿਹੀ ਕੰਟਰੀ ਆ, ਠੀਕ ਹੈ ਜੀ। ਇਹਦੇ ਵਿੱਚ ਜਿੱਦਾਂ ਆਪਾਂ ਬਾਹਰੋਂ ਆਏ ਹੋਏ ਹਾਂ, ਇੰਡੀਆ ਤੋਂ, ਪਾਕਿਸਤਾਨ ਤੋਂ ਬਾਹਰੋਂ ਆਣ ਕੇ ਲੋਕ ਜਾਂ ਰਿਫਿਊਜੀ ਲੈਂਦੇ ਨੇ ਜਾਂ ਕੰਮ ਕਰਨ ਵਾਲੇ ਨੇ, ਉਹਨਾਂ ਦੀ ਮਤਲਬ ਜਨਸੰਖਿਆ ਜ਼ਿਆਦਾ ਹੋ ਗਈ ਆ ਅਤੇ ਇਹਨਾਂ ਨੂੰ ਜੋਬ, ਜਿੱਦਾਂ ਇਹਨਾਂ ਦੇ ਆਪ ਦੇ ਲੋਕ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ, ਉਹਨਾਂ ਕੋਲ ਵੀ ਜੋਬਾਂ ਦੀ ਘਾਟ ਹੁੰਦੀ ਆ। ਮਤਲਬ ਜ਼ਿਆਦਾ ਰਿਫਿਊਜੀਆਂ ਵਾਲੇ ਹੋ ਗਏ ਨੇ, ਹੋਰਾਂ ਕੰਟਰੀਆਂ ਦੇ ਵਿੱਚ ਮਤਲਬ 1 ਪੁਆਇੰਟ ਆ ਅਤੇ ਜਿਹੜਾ ਸਾਈਪ੍ਰਸ ਹੀ ਇੱਕ ਇਹੋ ਜਿਹੀ ਕੰਟਰੀ ਆ ਜਿਸ 'ਚ 3.8% ਹੋ ਗਏ ਨੇ। ਸੋ ਦੋਸਤੋ ਇਹਨਾਂ ਨੇ ਇਸ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਮਤਲਬ ਸਾਰਾ ਹਰੇਕ ਕੰਟਰੀ ਆਪਣੇ ਦੇਸ਼ ਬਾਰੇ ਸੋਚਦੀ ਆ। ਸੋ ਇਹਨਾਂ ਨੇ ਵੀ ਮਿਨਿਸਟਰੀ ਵੱਲੋਂ ਜਿਹੜੀ ਨਿਊਜ਼ ਆਈ ਆ ਉਹ ਇਹਨਾਂ ਨੇ cyprusmail.com ਦੇ ਵਿੱਚ ਮਤਲਬ ਨਿਊਜ਼ ਮੈਂ ਪੜ੍ਹੀ ਆ। ਸੋ ਉਹਦਾ ਮੈਂ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਤੁਸੀਂ ਉੱਥੇ ਜਾ ਕੇ ਵੀ ਉਹ ਜ਼ਿਆਦਾ ਜਾਣਕਾਰੀ ਲਈ ਤੁਸੀਂ ਪੜ੍ਹ ਸਕਦੇ ਆ। ਸਾਰੀ ਕਾਫੀ ਵੱਡਾ ਉਹਨਾਂ ਨੇ ਆਰਟੀਕਲ ਲਿਖਿਆ ਵਾ, ਉਹਦੇ ਵਿੱਚ ਸਾਰੀ ਡਿਟੇਲ ਦੱਸੀ ਆ ਕੀ ਵਜ੍ਹਾ ਆ ਅਤੇ ਕਿਹਦੇ ਕਰਕੇ ਇਹ ਅਪਲਾਈ ਕਰ ਰਿਹਾ ਨਾ, ਇਸ ਕਾਨੂੰਨ ਨੂੰ ਲਾਗੂ ਕਰਨ ਬਾਰੇ ਸੋਚ ਰਿਹਾ, ਪਲੈਨ ਕਰ ਰਹੇ ਨੇ। ਹਜੇ ਲਾਗੂ ਤਾਂ ਨਹੀਂ ਹੋਇਆ ਪਰ ਇਹ ਸੋਚ ਰਹੇ ਨੇ, ਹੋ ਸਕਦਾ ਵੀ ਇਹ ਲਾਗੂ ਹੋ ਜਾਵੇ। ਜੇਕਰ ਲਾਗੂ ਹੁੰਦਾ ਵਾ ਤਾਂ ਆਪਣੇ ਜਿਹੜੇ ਇਹਨਾਂ ਨੇ ਰਿਫਿਊਜੀ ਲਈ ਹੋਈ ਆ ਜਾਂ ਰਿਫਿਊਜੀ ਲੈਣ ਬਾਰੇ ਸੋਚਦੇ, ਉਹਨਾਂ ਬਾਰੇ ਬਹੁਤ ਜ਼ਿਆਦਾ ਪ੍ਰੋਬਲਮ ਹੋ ਸਕਦੀ ਆ, ਉਹਨਾਂ ਨੂੰ ਆਪਣੇ ਦੇਸ਼ ਵੀ ਜਾਣਾ ਪੈ ਸਕਦਾ ਵਾ। ਸੋ ਦੋਸਤੋ ਜਿਹੜੇ ਵੀਰ ਰਿਫਿਊਜੀ ਲੈਣ ਬਾਰੇ ਸੋਚਦੇ ਆ ਜਾਂ ਰਿਫਿਊਜੀ ਉਹਨਾਂ ਨੇ ਲਈ ਹੋਈ ਆ, ਤਾਂ ਉਹ ਆਪਣੇ ਤਰੀਕੇ ਨਾਲ, ਸਹੀ ਤਰੀਕੇ ਨਾਲ ਮਤਲਬ ਜਾਂ ਕਿਸੇ ਨਾਲ ਕੰਟਰੈਕਟ ਬਣਾ ਕੇ ਮਾਲਕ ਨਾਲ ਆਪਣਾ ਵੀਜ਼ਾ ਲਵਾਓ ਅਤੇ ਇੱਥੇ ਸਹੀ ਤਰੀਕੇ ਨਾਲ ਰਹੋ। ਰਿਫਿਊਜੀ ਕੋਈ ਵਧੀਆ ਇੰਨੀ ਵਧੀਆ ਚੀਜ਼ ਹੈ ਨਹੀਂ ਗੀ। ਰਿਫਿਊਜੀ ਦਾ ਮਤਲਬ ਇਹੀ ਹੁੰਦਾ ਕਿ ਸਾਨੂੰ ਸਾਡੇ ਦੇਸ਼ ਵਿੱਚ ਖਤਰਾ ਆ ਜਾਂ ਕੋਈ ਪ੍ਰੋਬਲਮ ਆ, ਸਾਡੇ ਦੇਸ਼ ਤੋਂ ਸਾਨੂੰ ਪ੍ਰੋਬਲਮ ਆ। ਸੋ ਇੱਡੀ ਵਧੀਆ ਚੀਜ਼ ਨਹੀਂ ਹੁੰਦੀ, ਆਪਾਂ ਝੂਠ ਬੋਲ ਕੇ ਇੱਥੇ ਰਹਿੰਦੇ ਹਾਂ। ਸੋ ਇਹਨਾਂ ਚੀਜ਼ਾਂ ਨੂੰ ਮਤਲਬ ਧਿਆਨ ਦੇ ਵਿੱਚ ਰੱਖੋ, ਰਿਫਿਊਜੀ ਲੈਣ ਵਾਲੇ ਨਾ ਸੋਚੋ, ਆਪਣੇ ਵੀਜ਼ਿਆਂ 'ਤੇ ਰਹੋ, ਆਪਣੇ ਕੰਮਾਂ 'ਤੇ ਰਹੋ। ਕਈ ਵਾਰੀ ਆਪਣੇ ਦਿਮਾਗ ਵਿੱਚ ਇਹ ਹੋ ਜਾਂਦੀਆਂ ਵੀ ਪਰ ਜੇ ਇੱਦਾਂ ਦੀ ਗੱਲ ਆ ਤਾਂ ਆਪਾਂ ਰਿਫਿਊਜੀ ਲੈ ਲੈਂਦੇ ਹਾਂ ਜਿੱਥੇ ਮਰਜ਼ੀ ਕੰਮ ਕਰਦੇ ਹਾਂ। ਸੋ ਦੋਸਤੋ ਇਹਨਾਂ ਚੀਜ਼ਾਂ ਨੂੰ ਖਿਆਲ ਰੱਖੋ ਅਤੇ ਇਸ ਚੀਜ਼ ਦੀ ਜਿਹੜੀ ਨਿਊਜ਼ ਆ ਇਹ ਆਉਣ ਵਾਲੇ ਸਮੇਂ ਵਿੱਚ ਬਹੁਤ ਜ਼ਿਆਦਾ ਜਿਹਨਾਂ ਨੇ ਰਿਫਿਊਜੀ ਲਈ ਆ ਜਾਂ ਰਿਫਿਊਜੀ ਲੈਣਾ ਚਾਹੁੰਦੇ ਆ ਉਹਨਾਂ ਵਾਸਤੇ ਬਹੁਤ ਜ਼ਿਆਦਾ ਬੈਡ ਨਿਊਜ਼ ਹੋ ਸਕਦੀ ਆ। ਕਿਉਂਕਿ ਜਿੱਦਾਂ ਤੁਰਕੀ ਦੇ ਵਿੱਚੋਂ ਐਂਟਰ ਹੋ ਜਾਂਦੇ ਨੇ, ਇੱਥੇ ਸਟੂਡੈਂਟ ਆਉਂਦੇ ਨੇ, ਸਾਲ ਲਾਉਂਦੇ ਨੇ, ਉਸ ਤੋਂ ਬਾਅਦ ਰਿਫਿਊਜੀ ਲੈ ਲੈਂਦੇ ਨੇ। ਕਿਉਂਕਿ ਇੱਥੇ ਜ਼ਿਆਦਾ ਛੋਟਾ ਜਿਹਾ ਦੇਸ਼ ਆ, ਇਹਦੇ ਵਿੱਚ ਆਬਾਦੀ ਆਪਣੇ ਲੋਕਾਂ ਦੀ ਜ਼ਿਆਦਾ ਆਬਾਦੀ ਹੋ ਗਈ ਨੇ ਅਤੇ ਇਹਨਾਂ ਦੀ ਘੱਟ ਆ। ਸੋ ਦੋਸਤੋ ਜੇਕਰ ਵੀਡੀਓ ਚੰਗੀ ਲੱਗੀ ਆ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨਵੀਆਂ ਵੀਡੀਓ ਦੇਖਣ ਲਈ ਬੈੱਲ ਵਾਲਾ ਜਿਹੜਾ ਨਿਸ਼ਾਨ ਆ ਉਹਨੂੰ ਵੀ ਕਲਿੱਕ ਕਰ ਲਿਓ ਅਤੇ ਹਰੇਕ ਜਿਹੜੇ ਵੀ ਆਪਾਂ ਵੀਡੀਓ ਪਾਵਾਂਗੇ ਉਹਦੀ ਨੋਟੀਫਿਕੇਸ਼ਨ ਤੁਹਾਡੇ ਤਾਈਂ ਪਹੁੰਚ ਸਕਦੀ ਆ। ਧੰਨਵਾਦ, ਰੱਬ ਰੱਖਾ।